ਤੇ ਨਾ ਸਾਡੇ ਪਿੰਡਾਂ 'ਚ ਇੱਕ ਮੈਂ ਬਹੁਤ ਸ਼ਾਨਦਾਰ ਚੀਜ਼ ਖੜੀ ਦੇਖੀ। ਟਰੈਕਟਰ ਆ ਛੋਟਾ ਜਿਹਾ, ਜਿਵੇਂ ਗਰਾਸ ਕਟਰ ਦੇ ਨਾਮ ਤੇ ਆ। ਜਿਹੜੇ ਬਾਈ ਘਾਹ ਕੱਟਦੇ ਨੇ ਉਹਨਾਂ ਦੇ ਕੰਮ ਆਉਂਦਾ ਇਹ। ਤੇ ਨੋਰਮਲ ਟਰੈਕਟਰ ਵਾਂਗੂ ਟਰੈਕਟਰ ਆ, ਇਹਦੇ ਵੀ ਜਿਵੇਂ ਗੇਅਰ ਨੇ ਨੋਰਮਲ ਹੁੰਦੇ ਨੇ ਆਪਣੇ ਟਰੈਕਟਰ ਦੇ ਉਵੇਂ। ਤੇ ਬਾਕੀ ਸਾਧਰੀ ਸੁਧਰੀ ਲਾ ਕੇ ਪੂਰਾ ਵਧੀਆ ਬਣਾਇਆ ਹੋਇਆ। ਤੇ ਬਾਕੀ ਜਿਵੇਂ ਆਪਣੇ ਆਮ ਟਰੈਕਟਰਾਂ ਦੇ ਕਲੱਚ ਬ੍ਰੇਕ ਹੁੰਦੇ ਨੇ, ਉਵੇਂ ਇਹਦੇ ਸਾਰਾ ਕੁਝ ਮਿਲੂ। ਟੂਲ ਬਾਕਸ ਤੋਂ ਲੈ ਕੇ ਇਕੱਲੀ ਚੀਜ਼ ਇਹਦੇ ਨਾਲ। ਬਾਕੀ ਘਾਹ ਦਾ ਲੈਵਲ ਇੱਕੋਸਾਰ ਰੱਖਦਾ, ਇਹਦੀ ਇਹ ਫੀਚਰ ਆ ਬਾਈ। ਕਿਤੋਂ ਵੀ ਘੱਟ ਵੱਧ ਨਹੀਂ ਕੱਟਦਾ, ਜਿੱਥੇ ਆਪਾਂ ਸੂਈ ਧਰਤੀ ਉੱਥੇ ਹੀ ਕੱਟੂਗਾ ਇਹ। ਤੇ ਦੂਜੀ ਗੱਲ ਬਾਈ, ਜਿਹੜਾ ਕਟਰ ਲਾਇਆ ਹੋਇਆ ਉਹ ਘਾਹ ਕੱਟ ਮਗਰ ਭੇਜੀ ਜਾਂਦਾ। ਜਿਹੜਾ ਇਹਦੇ ਬਾਕਸ ਲਾਇਆ ਹੋਇਆ ਮਗਰ ਦੇਖ ਸਕਦੇ ਹੋ, ਬਹੁਤ ਵੱਡਾ ਬਾਕਸ ਆ ਇਹ। ਤੇ ਇਹਦੇ ਵਿੱਚ ਘਾਹ ਜੋ ਫੁੱਲ ਹੋ ਜਾਂਦਾ, ਆਪਾਂ ਕਿਤੇ ਵੀ ਢੇਰੀ ਕਰ ਸਕਦੇ ਹਾਂ ਇੱਕ ਥਾਵੇਂ। ਤੇ ਬਾਕੀ ਹੋਰ ਵੀ ਬਹੁਤ ਸਾਰੇ ਫੀਚਰ ਨੇ ਇਹ ਟਰੈਕਟਰ ਦੇ, ਜਿਹੜੇ ਕੰਪਨੀ ਵੱਲੋਂ ਦਿੱਤੇ ਗਏ ਨੇ। ਬਾਕੀ ਆਪਾਂ ਉੱਤੇ ਬਹਿ ਕੇ ਦੇਖਿਆ ਤਾਂ ਵਧੀਆ ਸੀ ਚੀਜ਼, ਇਹ ਚਲਾਉਣ ਨੂੰ ਵਧੀਆ ਸ਼ਾਨਦਾਰ ਆ। ਬਾਕੀ ਦੇਖ ਸਕਦੇ ਹੋ, ਬਾਕੀ ਨੋਰਮਲ ਆ ਸਾਰਾ ਕੁਛ ਆਪਣੇ ਟਰੈਕਟਰਾਂ ਵਾਂਗੂ। ਤੇ ਆ ਸਾਈਡ ਤੇ ਰੇਸ ਆ ਗਈ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਤਾਂ ਆਪਾਂ ਨੂੰ ਇਹਦਾ ਨਵੇਂ ਦਾ ਤਾਂ ਪਤਾ ਨਹੀਂ। ਜਿਵੇਂ ਸਾਡੇ ਪਿੰਡ ਦੇ ਨੇ ਇਹ ਚੱਲਦਾ ਲੈਤਾ, 1.25 ਲੱਖ ਰੁਪਏ ਦਾ ਮਿਲ ਗਿਆ ਉਹਨਾਂ ਨੂੰ ਇਹ। ਜੇ ਨਵੇਂ ਦਾ ਤਾਂ ਤੁਸੀਂ ਨੈੱਟ 'ਤੇ ਚੈੱਕ ਕਰ ਸਕਦੇ ਹੋ। ਬਾਕੀ ਕੁਛ ਖਾਸ ਵੀ ਨਹੀਂ ਹੈਗਾ ਇਹ 'ਚ। ਇੱਕ ਇੰਜਨ ਧਰਤਾ, 3-4 ਬੈਲਟਾਂ ਪਾ ਕੇ ਕਟਰ ਲਾਤਾ। ਬਾਕੀ ਹੋਰ ਤਾਂ ਹੈਗਾ ਲੋਹੀ ਹੈ ਸਾਰਾ।